लो बैंड वेलकम गाइस। आई अब तो सारे कैट हो गए गाइस, आप पूरे कैट है वधिया। ते गाइस पिछले ब्लॉग च तुसीं देखिया था आपां ओनली ट्रैक्टर का काम कलर का रह गया, बाकी सारा कंप्लीट हो गया। ते कलर भी कर रहा था पर मौसम खराब हुंदा जांदा, ते हुणे मीह पै के हटिया। ते कल भी बदलबाजी थी, ते परसों भी 3 दिन दा था। ते पेंट आपां लिया के रख लिया वा, ते करांगे कलर जिदन ए निबल होया। ते 24-25 तरीक का दस्या था मी, ते बाकी हूँ 2-3 दिन का निबले है। ते उधर करांगे कलर, टाइम तो कुछ नहीं लगना, ते बाकी सुकन टाइम लगना वो करके आप फिर दिक्कत आती भी जे मी लग गया बिच लगी गया सारी दिन तो शेड थले कल भी दिया कलर, फिर भी दुध पानी दिक्कत आ जानी, ते फिर कलर भी खराब हो सकता जो माड़ा कभी मी ए चंकी तरह सुक गए ट्रैक्टर फिर वधिया हो जाना कलर। ते बाकी हूँ जितने दिन हाँ मीह बाजी है उधर आप मॉडल ते काम कर लेंगे स्टार्ट। ते बाकी सारा समान आप कोठे पर ते थले ले आना वा, विच मॉडल का समान वाहेगुरू। बाकी सारी कलरिंग उतार के जो भी पलावे रेंग रूंग मार के थोड़ी डब जे बेबे ये भी उतार देने, ते जिते जिते एम सील भरनी वह भी भर के वधिया बना देनी पेटी पेटी सॉरी। ते आ मॉडल अपना, ते पहला पेटी का उदा मैं काम स्टार्ट कर लिया वा। ते देखो पेटी पर लैदर लाता था आपा पर लैदर सोहना नहीं लग्या, ते देखते हैं जू पाइप नाल फिटिंग करके वधिया लग्या था लैदरे ला देंगे, नहीं तो ब्लैक कलर कर देंगे। अपनी यू पाइप के भी 3-3 टोटे हो गया देखो। समान इदे पे मैं खोल खुलाई कर ली थी पेटी अपनी, वो है जी हो लैंडर तैयार की थी आप कीर्तन दिती थी वो वाली पेटी है। ते बाकी देखते का इतने दे बिगड़ी भी इतने दे का थले दे, नहीं तो ब्लैक कलर सोहना लगना। तो उस तो बाद जी मोरली सैड जाके प्रिंट करा के लियावे, जे सैड पर डेकोरेट जी की भी गद्दी गुद्दी तो वह लावे, तो या फिर माड़े मोड़े उस हिसाब न जोड़े आप लैदर लाए हुए कटिंग करके ऐसे फिटिंग कर लेनी, तो देखते कि बनती गल। पहला तो काम आप कर मॉडल पर यह पहला चलता कर देना टायर टूर ला के मोरले फ्रंट टायर ला के, तो उस तो बाद स्टार्ट करना ये पर काम। तो हूँ तो फिलहाल आ कट के आ चीज़ पट के आ भी पट देंगे हम आ चीज़ ओनली जी रेड कलर देखता सूँ यही रहन देनी चीज़ पर बाडी अपनी टिकनी है। तो उस तो बाद पिछला ला दे मगराड़ एक टुट गया वा, एक है गया एक बनाना पैना, तो दूआ जोड़ा टुटिया वा मेरे हिसाब से ये बिचे पे बाकी। चलो फिर कर दिया काम स्टार्ट होने पर, तो फिलहाल कीर्त भी अपने को पुज चुका है, बाकी खलारा खलूरा काफ़ी पिया वा। तो आ मशीन तो सानू कोई काम नहीं है, ये मोड़े नहीं है जाके सारी मशीन 1 2 3 चार मशीन ये एक कटर है जाली कट्टन, तो जाली का कोई काम नहीं है अपना, तो सिंपली हूँ मोटर तो कम है वो सारा मुक गया वा कम। तो एक आप मोडिफिकेशन होर करनी छोटी जी है, तो ऑर्डर की भी है 2-3 दिन तक आ जानी, फिर तुम दस देंगे क्या चीज़ है ट्रैक्टर पर है। तो बाकी हम पहला सारी कटिंग कुटिंग करके मगराड फिटिंग करके थले वाले कर लिए, उस तो बाद देखते कि काम करते हैं। ओवे गाइस तो बाकी मॉडल का काम आप अजे स्टार्ट किया नहीं, तो फिलहाल अपना पार्सल आ गया था जिहड़ा आपां ऑनलाइन ऑर्डर किया था, तो फिलहाल पार्सल हो गया घंटा का इहनू, तो आ है अपना पार्सल जिहड़ा आपां मंगाया था। तो बाकी जिहड़ी चीज़ आपां तैयार करनी थी वह करती ईदी, तो परफ्यूम सेंट सोलर वाला वह मंगाया था आपां, तो घट्टो घट 200 के करीब पै गया आपां नूं। तो फिलहाल तो उदा कई कलर आते जिदा गोल्ड ब्लू रोज़ गोल्ड ब्लैक रेड पर्पल ग्रे, तो आप ब्लैक मंगाया
ਅਤੇ ਰੈਡੀ ਕਰਤਾ ਵਾ ਜੋ ਕਰਨਾ ਤਾ ਸਾਰਾ ਕਰਤਾ ਆਪਾਂ ਰੈਡੀ। ਅਤੇ ਫਿਲਹਾਲ ਜ਼ਿਆਦਾ ਆਇਆ ਜਦੇ ਆਪਾਂ ਕਰਤਾ ਕੰਮ ਹੀ ਤਾਂ ਸਟਾਰਟ। ਅਤੇ ਫਿਲਹਾਲ ਜਿਹੜਾ ਤੁਹਾਨੂੰ ਦੱਸ ਦਿਆ ਗੱਗਾ, ਅਤੇ ਫਿਲਹਾਲ ਆ ਖੰਡਾ ਲਾਇਆ ਆਪਾਂ ਸੋਲਰ ਪਰ। ਫਿਲਹਾਲ ਜਿਹੜੇ ਇਹਦੇ ਸਰਕਲ ਜੇ ਹੈ ਆਹ ਵਾਲੇ ਜਿਹੜੀ ਰਿੰਗ ਹੈ ਇਹਨਾਂ ਨੂੰ ਖੋਲ੍ਹ ਕੇ ਦੋਵਾਂ ਨੂੰ ਜੁਆਇੰਟ ਕਰਕੇ, ਅਤੇ ਦੋਵਾਂ ਰਿੰਗਾਂ ਨੂੰ ਜੁਆਇੰਟ ਕਰਕੇ ਅਤੇ ਫੈਵੀਓਕ ਦੀ ਮਦਦ ਲਾ ਕੇ ਅਤੇ ਆਹ ਪੱਟੀ ਜੇ ਲਾ ਕੇ ਉਹਦੇ ਉੱਪਰ ਖੰਡਾ ਖੜਕਾ ਤਾ। ਦੇਖੋ ਕਿੰਨਾ ਸੋਹਣਾ ਲੱਗਦਾ, ਜਿਹੜਾ ਚਿੱਟਾ ਚਿੱਟਾ ਜਿਹਾ ਦੇਖਦਾ ਇਹ ਜਿਹਾ ਕਰਨਾ ਕੰਮ ਕਰਨਾ ਜਾਂ ਕੰਪਲੀਟ ਇਹ ਕਲਰ ਕਰ ਦੇਣਾ ਬਲੈਕ। ਆ ਇੱਕ ਵਾਰ ਫੈਵੀਕੁੱਕ ਇੱਥੇ ਤੋਂ ਖੋਲ੍ਹ ਕੇ ਟੈਂਪਰੇਰੀ ਲਾਇਆ, ਪਰਮਾਮੈਂਟ ਨਹੀਂ ਲਾਇਆ ਫੈਵੀਕੁੱਕ, ਮਾੜਾ ਕਿ ਇੱਕ ਬੂੰਦ ਸਿੱਟੀ ਅਤੇ ਸੋਲਰਾਂ ਨੂੰ ਘੁੰਮਾ ਕੇ ਦੱਸਦਿਆ ਤੁਹਾਨੂੰ ਬਾਹਰ ਨੂੰ ਲੈ ਜਾਈਏ। ਅਤੇ ਬਾਕੀ ਲੁੱਕ ਸਿਰ ਆਈ ਹੈ ਹੋਵੇਗਾ ਇਸ ਧੁੱਪ 'ਚ ਲੈ ਆਉਂਦਾ ਆਪਾਂ ਇਹ ਆ ਦੇਖੋ ਅਤੇ ਆਪਾਂ ਆਪਣੇ ਟਰੈਕਟਰ ਪਰ ਲਾਉਣਾ ਅਤੇ ਦੇਖਦੇ ਇੱਥੇ ਤਾਂ ਫਿਲਹਾਲ ਇੱਥੇ ਵੀ ਸੋਹਣਾ ਲੱਗਣਾ ਪਰ ਇੱਥੇ ਨਹੀਂ ਲਾਉਣਾ ਆਪਾਂ ਹੋਰ ਕਿਤੇ ਦੇਖਦੇ ਹੈ। ਅਤੇ ਇੱਥੇ ਥੋੜ੍ਹੀ ਧੁੱਪ ਜਿਹੀ ਨਹੀਂ ਆਉਂਦੀ, ਮਤਲਬ ਕਿ ਇਹ ਇੱਥੇ ਕਿਹਨੂੰ ਕਰਦੇ ਆ ਘੁੰਮਦੀ ਲੁੱਕ ਸਿਰਾ ਹੀ ਲੱਗਣੀ ਇਹਦੇ ਨਾਲ ਐਂਡ ਗੱਲਬਾਤ। ਅਤੇ ਇਹਨੂੰ ਇੱਥੇ ਕਿਤੇ ਲਾਵਾਂਗੇ, ਇੱਥੇ ਕਿਤੇ ਨਾ ਜਾਂ ਫਿਰ ਇੱਥੇ ਜਾਂ ਫਿਰ ਇੱਥੇ, ਕਮੈਂਟ ਕਰਕੇ ਦੱਸਿਓ ਕਿੱਥੇ ਲਾਈਏ ਇਹਨੂੰ, ਅਤੇ ਜਾਂ ਫਿਰ ਇੱਥੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਲਾਈਏ। ਅਤੇ ਇੱਕ ਆਪਾਂ ਦੇਖਦੇ ਕਮੈਂਟ ਕਰਕੇ ਦੱਸਿਓ ਵੀ ਆ ਪੇਟੀ ਦੇ ਪਿੱਛਾ ਲਾ ਦਈਏ ਇਹਨੂੰ, ਅਤੇ ਇੱਥੇ ਡੱਬੀਏ ਬਣਾ ਕੇ, ਅਤੇ ਇੱਥੇ ਵੀ ਸੋਹਣਾ ਲੱਗਣਾ ਹੁੰਦਾ ਕਾਫੀ। ਅਤੇ ਚਲੋ ਤੁਸੀਂ ਕਮੈਂਟ ਕਰਕੇ ਦੱਸਿਓ ਕਿੱਥਾ ਲਾਉਣਾ, ਅਜੇ ਤਾਂ ਆਪਾਂ ਇਹਨਾਂ ਨੂੰ ਕੰਪਲੀਟ ਕਰਕੇ ਰੱਖ ਦੇਣਾ। ਜਦ ਤੁਹਾਡਾ ਕਮੈਂਟ ਆਊਗਾ ਆਪਾਂ ਜਦੇ ਫਿਟਿੰਗ ਕਰਾਂਗੇ, ਅਤੇ ਨਹੀਂ ਕਰ ਆਇਆ ਕਮੈਂਟ ਤਾਂ ਆਪਾਂ ਹੀ ਕਰ ਦੇਣਾ, ਕਿਸੇ ਢੰਗ ਨਾਲ ਕਿਤੇ ਸੋਹਣਾ ਲੱਗਿਆ ਸਾਨੂੰ ਫਿੱਟ ਕਰ ਦੇਣਾ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ, ਕਮੈਂਟ ਦੀ ਵੇਟ ਰਹੂੰਗੀ ਤੁਹਾਡੇ ਦੀ। ਅਤੇ ਬਾਕੀ ਇੱਕ ਜਗ੍ਹਾ ਹੋਰ ਆਪਾਂ ਚੂਜ਼ ਕੀਤੀ ਇਹ ਇੱਥੇ, ਪਰ ਇੱਥੇ ਕੋਈ ਫਾਇਦਾ ਨਹੀਂ ਕਿਉਂਕਿ ਇੱਥੇ ਧੁੱਪ ਆਉਣੀ ਹੈ ਨਹੀਂ, ਅਤੇ ਇੱਥੇ ਕੋਈ ਫਾਇਦਾ ਨਹੀਂ ਹੈ ਜੀ। ਤਾਂ ਧੁੱਪ ਆ ਸਕਦੀ ਬੋਡੀ 'ਤੇ ਅਤੇ ਉਹ ਪੇਟੀ ਦੇ ਪਿੱਛੇ ਪਿੱਛੇ, ਇੱਥੇ ਧੁੱਪ ਆ ਸਕਦੀ ਹੋਰ ਕਿਤੇ ਨਹੀਂ ਧੁੱਪ ਆ ਸਕਦੀ, ਕਿਉਂਕਿ ਛਤਰੀ ਨਾਲ ਰੋਕ ਲੈਣੀ ਨਾ ਧੁੱਪ। ਅਤੇ ਚਲੋ ਇਹਦਾ ਇੱਕ ਕੰਮ ਹੈ, ਇਹਦੇ ਅੱਪਰ ਨੂੰ ਚੱਕੀਏ ਦੇਖੋ ਇਹ ਇੱਥੇ ਲੋਕ ਹੋ ਜਾਂਦਾ ਹੈ ਫਿਰ ਚੱਲਦਾ ਦੇਖੋ ਇਹ ਕੰਮ ਵਧੀਆ। ਜਦ ਆਪਣਾ ਘੁਮਾਉਣਾ ਹੋਇਆ ਤਾਂ ਅੱਪਰ ਨੂੰ ਚੱਕ ਲਓ, ਤਾਂ ਨਹੀਂ ਘੁਮਾਉਣਾ ਹੋਇਆ ਤਾਂ ਥੱਲੇ ਰਹਿਣ ਦਿਓ। ਬਾਕੀ ਲੋਕ ਸਿਰਾ ਘੈਂਟ ਲੱਗਦਾ, ਅਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਅਤੇ ਚਲੋ ਫਿਰ ਖੋਲ੍ਹ ਕੇ ਇਹਦਾ ਕਲਰ ਕੁਲਰ ਦਾ ਕਰ ਦਈਏ ਕੰਮ ਕੰਪਲੀਟ। ਆ ਦੇਖੋ ਸ਼ਾਮ ਆ ਗਈ ਅਤੇ ਉਹ ਦੇਖੋ ਧੁੱਪ ਆ ਗਈ ਅਤੇ ਛਾਂ ਆ ਗਈ ਰੁਕ ਗਿਆ। ਚਲੋ ਕਰ ਦਈਏ ਹੁਣ ਕਲਰ ਦਾ ਕੰਮ ਡਨ। ਲੋ ਵੀ ਗਾਈਸ, ਅਤੇ ਕਰਤਾ ਕੰਮ ਓਕੇ ਦੀ ਰਿਪੋਰਟ। ਅਤੇ ਫਿਲਹਾਲ ਕਲਰ ਐਨ ਕਰਤਾ, ਜਿੱਥੇ ਜਿੱਥੇ ਬਲੈਕ ਕਰਨਾ ਤਾਂ ਉੱਥੋਂ ਉੱਥੇ ਕਰਤਾ, ਦੇਖੋ ਕਰੋ ਚੈੱਕ। ਅਤੇ ਬਾਕੀ ਹੁਣ ਇਹਦਾ ਕੰਮ ਮੋਸਟਲੀ ਡਨ ਹੈ, ਤਾਂ ਇੱਕ ਦੇਖਦੇ ਜਿਹੜਾ ਜਿੱਥੇ ਚੈਨ ਪਾਣੀ ਨੂੰ ਹੁੰਦਾ ਅੱਪਰ ਗੋਲ ਚੱਕਰ ਰਿੰਗ ਜੀ ਇੱਕ ਵੱਢ ਦਿੰਦੇ, ਤਾਂ ਇੱਦਾਂ ਵੀ ਸੋਹਣਾ ਲੱਗਦਾ ਵੱਢੀ ਵੀ ਸੋਹਣੀ ਲੱਗਣੀ। ਅਤੇ ਬਾਕੀ ਦੇਖਦੇ ਆ ਇਹ ਪਹਿਲਾਂ ਵੱਢ ਹੋਣੀ ਤੀ ਪਤਾ ਕਿਉਂ, ਤਾਂ ਹੁਣ ਇੱਧਰ ਤਾਂ ਕੋਈ ਹਿੱਲ ਗਿਆ ਸਿਸਟਮ ਜਿਹਾ ਕੋਈ, ਜਦੋਂ ਮੰਨ ਲਓ ਅੱਗ ਪੇ ਟੁੱਟਣੀ ਤਾਂ ਨਹੀਂ ਤਾਂ ਪੱਕਾ ਕੰਮ ਹੈ ਓਨਲੀ। ਅਤੇ ਇੱਕ ਆਪਾਂ ਹੋਰ ਕਰਤਾ ਪੱਕਾ ਹੀ ਦਾ ਕੰਮ, ਜਿਹੜਾ ਪਹਿਲਾਂ ਕੰਮ ਤਾਂ ਜਿੱਦਾਂ ਧੁੱਪ 'ਚ ਅੱਪਰ ਨੂੰ ਚੱਕਣਾ ਪੈਂਦਾ ਫਿਰ ਚੱਲਦਾ, ਉਹ ਆਪਾਂ ਕੰਮ ਕਰਤਾ ਬੰਦ ਮੋਸਟਲੀ ਕਿਉਂਕਿ ਹਿਲਦਾ ਤਾ ਉਹ ਟਰੈਕਟਰ ਪਰ ਰੱਖੇ ਤਾਂ ਹਿਲ, ਬਸ ਡਬਲ ਟੇਪ ਡਾਣੀ ਬਸ ਹੱਥ ਨਾਲ ਫੜ ਕੇ ਦੇਖਿਆ ਤਾਂ ਚੈੱਕ ਕਰਕੇ ਵੀ ਟਰੈਕਟਰ ਹਿਲਦਾ ਉਲਦਾ ਤਾਂ ਨਹੀਂ ਆ ਖੰਡਾ ਜਿਹਾ ਬਸ, ਤਾਂ ਇਹਦਾ ਤਾਂ ਹਿਲਦਾ ਨਹੀਂ ਤਾਂ ਕੋਈ ਉੱਚਾ ਨੀਵਾਂ ਹੁੰਦਾ ਤਾ, ਜੇ ਝਟਕਾ ਪੈਂਦਾ ਤਾਂ ਉੱਚਾ ਨੀਵਾਂ ਹੁੰਦਾ ਤਾ ਜਾਂ ਇੱਦਾਂ। ਅਤੇ ਤਾਂ ਆਪਾਂ ਉਹ ਕਰੇ ਦਿੱਤਾ ਬੰਦ ਹੁਣ, ਤਾਂ ਹੁਣ ਪਰਮਾਮੈਂਟ ਘੁੰਮੀ ਜਾਇਆ ਕਰਨਾ।
ਉਹ ਜੇ ਧੁੱਪ ਜੀ ਤਾਂ ਸਾਡਾ ਕੋਈ ਮੁੱਲ ਲੱਗਦਾ ਸੋਲਰ ਨਾਲ ਘੁੰਮਣਾ ਹੈ, ਉਹਦੇ ਸੋਲਰ ਨਾਲ ਧੁੱਪ ਨਾਲ ਅਤੇ ਘੁੰਮੀ ਜਾਵਾ, ਅਤੇ ਫਿਲਹਾਲ ਮਾੜਾ ਕਿ ਟੇਢਾ ਲੱਗ ਗਿਆ ਖੰਡਾ, ਅਤੇ ਮਾੜਾ ਬਾਕੀ ਉੱਦਾਂ ਇੰਨਾ ਪਤਾ ਨਹੀਂ ਲੱਗਦਾ। ਅਤੇ ਚਲੋ ਵਧੀਆ ਲੱਗਦਾ ਘੈਂਟ। ਅਤੇ ਸਪੀਡ ਜਿੱਦਾਂ ਹੁਣ ਚੈੱਕ ਕੀਤਾ ਬਾਹਰ ਦੀ ਧੁੱਪ, ਅਤੇ ਹੁਣ 3 ਵੱਜ ਗਏ ਵੇ, ਅਤੇ ਸਪੀਡ ਚੈੱਕ ਕੀਤੀ ਥੋੜ੍ਹਾ ਕੁ ਹੌਲੀ ਹੋ ਗਿਆ। ਜਿਹੜੇ ਦੁਪਹਿਰ ਦੀ ਧੁੱਪ ਹੁੰਦੀ ਤਾਂ ਬੜੀ ਤੇਜ਼ ਘੁੰਮਦਾ ਉਹਦੇ ਨਾਲ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿੱਥਾ ਲਾਈਏ, ਅਤੇ ਲਾਵਾਂਗੇ ਅਗਲੇ ਬਲੌਗ ਦੇ ਵਿੱਚ, ਅਤੇ ਇੱਕ ਦਿਨ ਰੁਕ ਕੇ ਲਾਵਾਂਗੇ, ਅਤੇ ਜਦ ਤੱਕ ਆਪਾਂ ਮੋਡਲ ਦੇ ਕੰਮ ਕਰ ਲੈਣਾ। ਅਤੇ ਫਿਲਹਾਲ ਇਹਨੂੰ ਡਬਲ ਟੇਪ ਲਿਆ ਕੇ ਡਬਲ ਟੇਪ ਨਾਲ ਫਿੱਟ ਹੋਣਾ ਨਾ, ਅਤੇ ਆਲੇ ਦੁਆਲੇ ਥੱਲੇ ਡਬਲ ਟੇਪ ਲਾ ਦਈਏ, ਸ਼ਾਇਦ ਪਈ ਵੀ ਹੈਗੀ, ਅਤੇ ਡਬਲ ਟੇਪ ਲਾ ਕੇ ਐਨ ਵਧੀਆ ਢੰਗ ਨਾਲ ਰੱਖ ਦਈਏ। ਅਤੇ ਫਿਰ ਉਸ ਤੋਂ ਬਾਅਦ ਤੁਹਾਡੇ ਕਮੈਂਟ ਆਉਣ ਦੀ ਵੇਟ ਰਹੂੰਗੀ, ਫਿਰ ਉਸ ਤੋਂ ਬਾਅਦ ਆਪਾਂ ਫਿਟਿੰਗ ਕਰਾਂਗੇ ਇਹਦੀ। ਅਤੇ ਚਲੋ ਫਿਰ, ਆਈ ਹੋਪ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਤਾਂ ਲਾਈਕ ਕਮੈਂਟ ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਮਿਲਦੇ ਹੈ ਨੈਕਸਟ ਬਲੌਗ ਦੇ ਵਿੱਚ, ਬਾਏ।